ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸਿੱਧੂ ਇਹ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਤੇ ਇਸ ਪ੍ਰੋਗਰਾਮ ਦੇ ਨਾਲ ਕਰਨ ਲਈ ਸਾਡੇ ਨਾਲ ਬਲਜੀਤ ਜੀ ਹਾਜ਼ਰ ਹਨ। ਬਲਜੀਤ ਜੀ ਨੂੰ ਜੀ ਆਇਆਂ ਕਹਿੰਦੇ ਆ। ਸਤਿ ਸ਼੍ਰੀ ਅਕਾਲ ਬਲਜੀਤ ਜੀ। ਸਤਿ ਸ਼੍ਰੀ ਅਕਾਲ ਸਰਬਜੀਤ ਜੀ। ਹਾਂਜੀ, ਆਪਾਂ ਇਹ ਕਨੈਕਟ ਵਿਦ ਯੋਰ ਚਾਈਲਡ ਪ੍ਰੋਗਰਾਮ ਜਿਹੜਾ ਆਪਾਂ ਲੈ ਕੇ ਆ ਰਹੇ ਹਾਂ ਤਾਂ ਇਹਦੇ ਵਿੱਚ ਹੁਣ ਆਪਾਂ ਅੱਜ ਦਾ ਕੀ ਟੌਪਿਕ ਆ, ਤੁਸੀਂ ਸਾਨੂੰ ਦੱਸੋਗੇ ਸਾਡੇ ਸਰੋਤਿਆਂ ਨੂੰ ਕਿ ਅੱਜ ਦੇ ਟੌਪਿਕ ਦੇ ਵਿੱਚ ਆਪਾਂ ਉਹਨਾਂ ਨੂੰ ਕੀ ਸਿਖਾ ਰਹੇ ਹਾਂ। ਹਾਂਜੀ, ਜਿਹੜੇ ਤੁਸੀਂ ਮੈਨੂੰ ਈਮੇਲਸ ਅੱਜ ਰੀਡ ਕਰਕੇ ਦੱਸੀਆਂ ਸੀਗੀਆਂ ਜੀ, ਉਹਦੇ 'ਚ ਤੁਹਾਡੇ ਕੁਝ ਕੁਐਸਚਨ ਸੀਗੇ ਤੇ ਆਪਾਂ ਉੱਥੋਂ ਹੀ ਨਾ ਸ਼ੁਰੂ ਕਰੀਏ। ਤੁਹਾਡੇ ਕੁਐਸਚਨਸ ਕੀ ਨੇ ਤੁਸੀਂ ਲਿਖੇ ਹੋਏ ਬਿਲਕੁਲ ਸੀ? ਹਾਂਜੀ, ਉਹ ਜਿੱਦਾਂ ਕਾਫੀ ਰਿਸਪੌਂਸ ਸਾਨੂੰ ਆ ਰਹੀ ਆ, ਫੀਡਬੈਕ ਆ ਰਹੀ ਹੈ ਕਿ ਜਿਹੜਾ ਕਿ ਸਾਨੂੰ ਕੁਐਸਚਨ ਪੁੱਛ ਰਹੇ ਨੇ ਸਾਡੇ ਲਿਸਨਰ, ਸਾਡੇ ਦੇਖਣ ਵਾਲੇ, ਤੇ ਉਹਨਾਂ ਨੇ ਇਹ ਕੁਐਸਚਨ ਰੱਖਿਆ ਸੀਗਾ ਕਿ ਤੁਸੀਂ ਕੌਨਸੀਕੁਐਂਸਿਸ, ਜਿਸ ਤਰ੍ਹਾਂ ਗਿਵ ਕੌਨਸੀਕੁਐਂਸਿਸ ਦੇ ਨਾਲ ਪਨਿਸ਼ਮੈਂਟ ਕਿੱਦਾਂ ਦੇਣੀ ਆ ਜਾਂ ਕੌਨਸੀਕੁਐਂਸਿਸ ਕੀ ਆ। ਹਾਂਜੀ, ਇਹਦੇ ਤੇ ਆਪਾਂ ਅੱਜ ਐਲੈਬੋਰੇਟ ਕਰਨਾ ਹੈ ਕਿਉਂਕਿ ਬਹੁਤ ਸਰੋਤਿਆਂ ਨੇ ਸਾਨੂੰ ਇਹ ਪੁੱਛਿਆ ਕਿ ਕੌਨਸੀਕੁਐਂਸਿਸ ਵੀ ਕਿਸ ਤਰ੍ਹਾਂ ਦੇ ਦੇਣੇ ਚਾਹੀਦੇ ਆ ਤੇ ਜੇ ਪਨਿਸ਼ਮੈਂਟ ਦੇਣੀ ਆ ਤਾਂ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ। ਹਾਂ, ਤੁਸੀਂ ਇਹਦੇ ਤੇ ਥੋੜਾ ਜਿਹਾ ਸਾਨੂੰ ਆਪਣੇ ਸਰੋਤਿਆਂ ਨੂੰ ਦੱਸੋ ਕਿਉਂਕਿ ਪੈਰੈਂਟਸ ਨੂੰ ਬਹੁਤ ਹੈਲਪ ਮਿਲ ਰਹੀ ਆ। ਬਲਜੀਤ ਜੀ, ਸਾਨੂੰ ਬਹੁਤ ਫੀਡਬੈਕ ਆ ਰਹੀ ਆ ਤੇ ਕਾਫੀ ਈਮੇਲਸ ਤੇ ਕਾਫੀ ਟੈਕਸਸ ਆ ਰਹੇ ਆ ਕਿ ਵੀ ਤੁਹਾਡਾ ਪ੍ਰੋਗਰਾਮ ਵਧੀਆ ਜਾ ਰਿਹਾ ਆ ਤੇ ਇਹਦੇ ਉੱਤੇ ਤੁਸੀਂ ਦੱਸੋ ਕਿ ਆਪਾਂ ਬੱਚਿਆਂ ਨੂੰ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ। ਜੀ ਥੈਂਕ ਯੂ ਸਰਬਜੀਤ ਜੀ। ਜਿਹੜਾ ਕੁਐਸਚਨ ਕੀਤਾ ਹੈ ਕੌਨਸੀਕੁਐਂਸ ਤੇ ਪਨਿਸ਼ਮੈਂਟ ਦਾ, ਤੇ ਆਪਣੀ ਐਪੀਸੋਡਸ ਦੇ ਵਿੱਚ ਆਪਾਂ ਇਹ ਐਕਸਪਲੇਨ ਕਰ ਰਹੇ ਹਾਂ ਕਿ ਜੇ ਪਨਿਸ਼ਮੈਂਟ ਹੈ ਉਹ ਇਟਸ ਓਲਡ ਸਕੂਲ ਨਾਓ। ਪਨਿਸ਼ਮੈਂਟਸ ਬਿਲਕੁਲ ਵੀ ਕੰਮ ਨਹੀਂ ਕਰਦੀਆਂ ਤੇ ਠੀਕ ਵੀ ਨਹੀਂ ਹੁੰਦੀਆਂ ਐਂਡ ਸ਼ਾਇਦ ਉਹ ਕਿਸੇ ਟਾਈਮ ਦੇ ਵਿੱਚ ਦੇ ਵਰ so effective, but these days, these generations, it doesn't work at all. It leaves bitterness in children and we don't want that. We want them to grow. Of course we want to improve their behavior, or we want to improve their mistake. Child as it is comes in a package and that package is perfect in itself, right? But few things happens and we think that mistake, ਇੱਕ ਤਾਂ ਬੱਚੇ ਦੀ ਜਿਹੜੀ mistake ਹੈ ਤੇ ਬੱਚਾ ਉਹਨੂੰ confuse ਨਾ ਕਰੋ। ਹਾਂਜੀ, ਉਹ ਤਾਂ mistake ਹੁੰਦੀ ਹੈ but it's not that child in total package becomes wrong. ਉਹਦੀ ਕੋਈ ਹੋ ਸਕਦਾ ਹੈ ਕੋਈ ਉਹ ਤੋਂ ਕੋਈ ਗਲਤੀ ਹੁੰਦੀ ਹੋਵੇ, right? First thing, so punishment ਦੀ ਆਪਾਂ ਗੱਲ ਨਹੀਂ ਕਰਦੇ। yes, because we are an adult and it is our role to improve their behavior for their good, right? ਜਿਹੜਾ ਫਿਰ consequence ਹੈਗਾ, ਜਿਹੜਾ consequence ਹੈ, it should encourage your child to change their behavior. Because they're in a learning, there's a difference mode, they're in learning mode. Yes, they're in learning mode. And consequence ਦਾ ਕੀ ਹੈ? consequence ਤੁਹਾਡੇ ਬੱਚੇ ਨੂੰ ਦੱਸਦਾ ਹੈ ਕਿ that we are part of team. Mommy, daddy, we are part of team and we are trying to improve habit. Punishment है, punishment as I said, it brings shame. ਉਹ ਬੱਚਾ ਬਹੁਤ ਆਪਣੇ ਆਪ 'ਚ shame feel ਕਰਨ ਲੱਗ ਜਾਂਦਾ and that's not the purpose. The whole purpose is ਕਿ ਉਹ ਬੱਚਾ ਨੂੰ ਆਪਾਂ nurture ਕਿਵੇਂ ਕਰੀਏ, nourish ਕਿਵੇਂ ਕਰੀਏ on a mental level, on a physical level, right? So consequences ਕਿ ਤੁਸੀਂ ਬੱਚੇ ਤੋਂ ਕੁਝ ਹੋ ਜਾਂਦਾ ਹੈ, ਕੋਈ ਗਲਤੀ ਹੁੰਦੀ ਹੈ, how that child can realize that he committed a mistake and next time how he can improve. So you become a team ਕਿ ਉਹਨੂੰ ਹੈਲਪ ਕਰ ਰਹੇ ਹੋ ਤੁਸੀਂ ਉਸ ਬਿਹੇਵੀਅਰ ਨੂੰ ਇੰਪਰੂਵ ਕਰਨ ਵਾਸਤੇ। ਰਾਈਟ ਤੇ ਕੌਨਸੀਕੁਐਂਸਿਸ ਦੇ ਵਿੱਚ ਫਿਰ ਇੱਦਾਂ ਵੀ ਆ ਜਾਂਦਾ ਵੀ ਜਦੋਂ ਆਪਾਂ ਬੱਚੇ ਨੂੰ ਚੋਇਸਿਸ ਦੇ ਦੋਗੇ ਤੇ ਚੋਇਸਿਸ ਦੇ ਵਿੱਚ ਜੇ ਉਹਨੇ ਗਲਤ ਚੋਇਸ ਕੀਤੀ ਤਾਂ ਉਹਦੇ ਕੌਨਸੀਕੁਐਂਸਿਸ ਕੀ ਹੋਊਗੇ। ਇੱਦਾਂ ਵੀ ਆਪਾਂ ਬੱਚੇ ਦੇ ਉੱਤੇ ਇਹ ਉਹਨਾਂ ਨੂੰ ਲਰਨ, ਬਿਕੋਜ਼ ਦੇ ਆਰ ਇਨ ਅ ਲਰਨਿੰਗ ਪ੍ਰੋਸੈਸ ਐਂਡ ਲਰਨਿੰਗ ਮੂਡ ਐਂਡ ਦੇ ਆਰ ਆਲਵੇਜ਼ ਇਨ ਲਰਨਿੰਗ, ਬਿਕੋਜ਼ ਉਹਨਾਂ ਦਾ ਬ੍ਰੇਨ ਹਾਲੇ ਇਸ ਜਗ੍ਹਾ ਤੇ ਬਹੁਤ ਕੁਛ ਲੜ ਲਿਆ, ਬਹੁਤ ਕੁਛ ਅਬਜ਼ੋਰਵ ਕਰ ਰਿਹਾ ਸੇਮ ਟਾਈਮ ਤੇ ਉਹਦੀ ਰਾਈਟ ਅਪਰੋਚ ਕੀ ਹੋਣੀ ਚਾਹੀਦੀ ਆ ਕੌਨਸੀਕੁਐਂਸਿਸ ਦੀ, ਤੇ ਪੇਰੈਂਟਸ ਨੂੰ ਕਿਹੜੀ ਰਾਈਟ ਅਪਰੋਚ ਅਡੈਪਟ ਕਰਨੀ ਚਾਹੀਦੀ ਆ, ਤੇ ਕਿਹੜੇ ਕੌਨਸੀਕੁਐਂਸਿਸ ਉਹਨਾਂ ਨੂੰ ਦੇਣੇ ਚਾਹੀਦੇ ਤੇ ਕਿਹੜੇ ਨਹੀਂ ਦੇਣੇ ਚਾਹੀਦੇ, ਉਹਦੇ ਉੱਤੇ ਤੁਸੀਂ ਜਿਹੜਾ ਐਲੈਬੋਰੇਟ ਕਰੋਗੇ ਤਾਂ ਆਪਾਂ ਪ੍ਰੋਗਰਾਮ ਦੇ ਵਿੱਚ ਵੀ ਸ਼ਾਇਦ ਤੁਹਾਨੂੰ ਬੁਲੇਟ ਪੁਆਇੰਟ ਤਾਂ ਵੀ ਪਾ ਦੇਵਾਂਗੇ ਕਿ ਕਿਹੜੇ ਕੌਨਸੀਕੁਐਂਸਿਸ ਰਾਈਟ ਹੁੰਦੇ ਬੱਚੇ ਲਈ ਤੇ ਕਿਹੜੇ ਨਹੀਂ ਰਾਈਟ ਹੁੰਦੇ, ਤੇ ਕਿੱਦਾਂ ਆਪਾਂ ਉਹ ਕੌਨਸੀਕੁਐਂਸਿਸ ਜਿਹੜੇ ਹੁੰਦੇ ਉਹਨੂੰ ਅਪਰੋਚ ਕਿੱਦਾਂ ਕਰਨਾ ਤੇ ਬੱਚਾ ਕਿੱਦਾਂ ਪਰਸੀਵ ਕਰਦਾ ਉਹਨਾਂ ਨੂੰ। Yes, as a threat na kare. Look sir, the whole point of all these programs and making these episodes is to bring awareness, awareness of
what is going inside your child's brain. ਹਾਂਜੀ Because we are elaborating science of mind, science of brain, what is happening. And in a previous episode we talked about if you have 4 C's, ਹਾਂਜੀ yeah, which was connection, ਬਹੁਤ ਸੀਗਾ, ਵੈਲਿਊਬਲ ਹੈ ਨਾ, ਜਿਹੜਾ ਕਨੈਕਸ਼ਨ ਹੈਗਾ ਹਾਂਜੀ। ਬੱਚਿਆਂ ਦੇ ਨਾਲ, ਕੰਟਰੋਲ, right, and what other 3 other was curiosity. Curiosity ਹੈਗੀ ਉਹਦੀ, and crash bang wall up, ਜਿਹੜਾ ਮੈਂ Yes. ਤੁਹਾਨੂੰ ਦੱਸ ਰਹੀ ਸੀਗੀ ਕਿ 4 C's ਹੈ, 4 C's ਨੂੰ ਤੁਸੀਂ ਧਿਆਨ 'ਚ ਰੱਖਦੇ ਹੋਏ, ਹਾਂਜੀ if those needs are met, ਉਹਦੇ ਬਾਵਜੂਦ ਹੀ ਬੱਚੇ ਤੋਂ ਕੋਈ ਗਲਤੀ ਹੁੰਦੀ ਹੈ, ਹਾਂਜੀ so consequence ਕੀ ਹੈ? Consequence means there are some natural consequences. It's very cold outside and you ask your child to put coat, ਹਾਂਜੀ ਕਿ ਕੋਟ ਪਾ ਕੇ ਜਾਣਾ ਬਾਹਰ, ਜੈਕਟ ਪਾ ਕੇ ਜਾਣੀ, ਠੰਡ ਬਹੁਤ ਹੈ, ਬੱਚਾ ਰਿਫਿਊਜ਼ ਕਰ ਦਿੰਦਾ ਹੈ, ਹਾਂਜੀ ਠੀਕ ਹੈ, ਤੁਸੀਂ ਜ਼ਿੱਦ ਨਾ ਕਰੋ, ਉਹਨੂੰ ਨੈਚੁਰਲ ਕਨਸੀਕੁਐਂਸ ਦੇਖਣ ਦਿਓ, ਬਾਹਰ ਜਾਣ ਦਿਓ, ਹਾਂਜੀ ਰਾਈਟ, ਠੰਡ ਲੱਗੂਗੀ, ਠੀਕ ਹੈ, ਠੰਡ ਲੱਗੂਗੀ, and after 2-3 minutes child will start saying mommy I'm cold, mom I'm cold, right, and ਫਿਰ ਤੁਸੀਂ sarcastic ਨਹੀਂ ਹੋਣਾ, ਮੈਂ ਆਖਿਆ ਸੀ ਨਾ ਕੋਟ ਪਾ, ਹਾਂ no, ਬਸ then ਫਿਰ ਤੁਸੀਂ Yeah. empathy ਲਿਆਉਣੀ ਹੈ ਕਿ look darling, I asked you to put coat on, you know why? Because freezing cold, look mommy is wearing scarf, mommy is wearing coat, because it's very cold outside and then I can enjoy walking now, and I'm so sorry you're feeling cold because you chose not to wear coat. ਹਾਂਜੀ ਇੱਥੇ ਤੁਸੀਂ ਬੱਚੇ ਨੂੰ ਸਿਖਾਤਾ ਕਿ ਉਹਨੇ ਇੱਕ ਰੋਂਗ ਚੋਇਸ ਸੀ, ਉਹਦੀ ਉਹਨੂੰ ਆਪਸ਼ਨ ਦਿੱਤੀ ਪੇਰੈਂਟ ਨੇ ਕਿ ਤੂੰ ਕੋਟ ਪਾ, ਤੇ ਜੇ ਨਹੀਂ ਪਾਏਗਾ ਤੇ ਠੰਡ ਲੱਗੂਗੀ, ਹਾਂਜੀ। ਰਾਈਟ, ਚਾਈਲਡ ਨੇ ਰਿਫਿਊਜ਼ ਕਰਤਾ, ਉਹਨੇ ਚੋਇਸ ਜਿਹੜੀ ਰੋਂਗ ਸੀ ਉਹਦੀ, ਰਾਈਟ, ਹਾਂਜੀ ਚਾਈਲਡ ਵਿਲ ਕਰਾਈ ਆਫ ਕੋਰਸ, ਬੱਚਾ ਰੋਊਗਾ, ਗੁੱਸਾ ਵੀ ਕਰੂਗਾ, ਬਟ you need to maintain your calmness so that ਉਸ ਚੀਜ਼ ਤੋਂ ਬੱਚਾ next time learn ਕਰ ਲਏ ਕਿ consequence ਸੀਗਾ, this is natural consequence. ਬਹੁਤ ਬਿਊਟੀਫੁਲੀ ਤੁਸੀਂ ਇਹ ਅਲੈਬੋਰੇਟ ਕੀਤਾ ਬਲਜੀਤ ਜੀ ਕਿ ਬੱਚੇ ਨੂੰ ਆਪਣੀ ਮਿਸਟੇਕ ਤੋਂ ਆਪ ਲਰਨ ਕਰੇ, ਕਿਉਂਕਿ ਜਦੋਂ ਬੱਚਾ ਆਪਣੀ ਮਿਸਟੇਕ ਤੋਂ ਆਪ ਲਰਨ ਕਰਦਾ ਤਾਂ ਉਹਦੇ ਦਿਮਾਗ ਵਿੱਚ ਉਹ ਗੱਲ ਰਹਿ ਜਾਂਦੀ ਹੈ, ਲੌਂਗ ਟਰਮ ਮੈਮਰੀ ਬਣ ਜਾਂਦੀ ਹੈ, ਉਹ ਰਜਿਸਟਰਡ ਹੋ ਜਾਂਦੀ ਹੈ ਕਿ ਇਹ ਮਿਸਟੇਕ ਮੈਂ ਅੱਗੇ ਗਾਂ ਕਰਨੀ ਜਾਂ ਨਹੀਂ ਕਰਨੀ, ਤਾਂ ਫਿਰ ਉਹ ਬੈਟਰ ਕੌਨਸੀਕੁਐਂਸਿਸ, ਉਹਦੇ ਕੌਨਸੀਕੁਐਂਸਿਸ, ਉਹਨੂੰ ਠੰਡ ਲੱਗੀ, ਉਹਨੂੰ ਬੁਰਾ ਲੱਗਿਆ, ਉਹਨੂੰ ਯਾਦ ਰੱਖੂਗਾ ਹਮੇਸ਼ਾ ਕਿ ਮੈਂ ਪੈਰੈਂਟ ਨੂੰ ਲਿਸਨ ਕਰਨਾ ਆ। ਔਰ ਇੱਥੇ ਪੈਰੈਂਟ ਲਈ ਵੀ ਤੁਸੀਂ ਬਹੁਤ ਬਿਊਟੀਫੁਲੀ ਦੱਸਿਆ ਕਿ ਤੁਸੀਂ ਆਪਣਾ ਆਪਾ ਨਹੀਂ ਖੋਣਾ, ਕਿ ਮੈਂ ਉਹਨੂੰ ਤਾਨਾਸ਼ਾਹੀ ਨਹੀਂ ਕਰਨੀ, ਸਾਈਕਾਸਟਿਕ ਨਹੀਂ ਬਣਨਾ ਕਿ ਮੈਂ ਤੈਨੂੰ ਕਿਹਾ ਸੀ ਕੋਟ ਪਾ ਲਾ, ਉਹ ਬਹੁਤ ਨੈਚੁਰਲ ਹੈ ਜੀ, ਇਹ ਆਪਾਂ ਜੇ ਆਪਾਂ ਕਰ ਦਿੰਦੇ ਆ, ਪਰ ਇੱਥੇ ਆਪਾਂ ਮਿਸਟੇਕ ਕਰਦੇ ਆ ਨਾ, ਇਹ ਆਪਾਂ ਪੇਰੈਂਟਸ ਨੂੰ ਦੱਸਣਾ ਚਾਹੁੰਦੇ ਆ ਕਿ ਤੁਸੀਂ ਇਹ ਮਿਸਟੇਕ ਨਹੀਂ ਕਰਨੀ, ਇਨਸਟੈਡ ਤੁਸੀਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਉਹਨੂੰ empathy ਦਿਖਾਉਣੀ ਆ, empathy and saying that I'm sorry you made a wrong choice and you're feeling so cold now. ਹਾਂਜੀ ਉਹਦੇ ਨਾਲ of course ਐ ਨਹੀਂ ਕਿ ਬੱਚੇ ਨੇ ਰੋਣਾ ਬੰਦ ਕਰ ਦੇਣਾ, ਉਹਨੇ ਉਹੀ she will get upset, yeah, but again this is your time to good parenting, accept that, look, this is the lesson. I know it's a tough love, it's a difficult one, my child is feeling cold, ਤੁਸੀਂ ਫਟਾਫਟ ਆਪਦਾ ਕੋਟ ਲਾ ਕੇ ਦੇ ਦੋਗੇ, no, don't do that, let him feel cold so that next time ਇਹ ਹੈਗਾ ਜੀ natural. ਦੂਸਰਾ consequence ਹੁੰਦਾ ਹੈ, because ਤੁਸੀਂ ਅੱਜ ਦੇ ਜਿਹੜੇ consequence ਉਹਨਾਂ ਨੂੰ ਸਮਝਾ ਦੋਗੇ and you will tell the difference between a good choice and a bad choice. ਉਹੀ ਬੱਚਾ ਵੱਡਾ ਹੋ ਕੇ drugs ਨੂੰ no ਕਰੂਗਾ, because he knows if I'll go for a wrong option, wrong choices, it will have a bad consequence. ਹਾਂਜੀ ਹਾਂਜੀ So they ਬਹੁਤ link ਹੈ, ਛੋਟੇ ਬਚਪਨ ਤੋਂ ਉਹਨਾਂ ਛੋਟੀ ਛੋਟੀ ਗਲਤੀਆਂ ਕਰਨ ਦਿਓ and let them see about the consequence, and cause and effect ਜਿਹੜਾ ਰਿਸ਼ਤਾ ਹੈ, relationship ਹੈ, if you can make them understand right the younger age, ਹਾਂਜੀ ਤੇ ਈਜ਼ੀਲੀ ਹੋ ਜਾਊਗਾ. ਯੈਸ, ਮੈਂ consequence ਦਾ ਇੱਕ ਪੇਰੈਂਟ ਦੀ ਈਮੇਲ ਆਈ ਸੀਗੀ, ਉਹਨਾਂ ਨੇ ਕੁਐਸਚਨ ਕੀਤਾ ਸੀਗਾ ਕਿ ਉਹਨਾਂ ਜਿਹੜਾ 2 ਸਾਲ ਦਾ ਬੱਚਾ ਉਹਨੂੰ consequence ਕਿਵੇਂ ਸਮਝਾਵਾਂਗੇ. we'll come into that segment as well. It's difficult because ਛੋਟੇ ਬੱਚੇ ਨੂੰ ਇੱਕਦਮ ਨਹੀਂ ਸਮਝ ਨਹੀਂ ਆਉਂਦਾ. So coming to consequence, ਕਿ ਤੁਸੀਂ consequence punishment ਤੋਂ ਬਿਲਕੁਲ ਡਿਫਰੈਂਟ ਹੈ. consequences empathy, love, support, patience ਬਹੁਤ ਜ਼ਿਆਦਾ ਹੈ. consequences ਤੁਸੀਂ ਕਦੇ ਵੀ you'll never ask your child to go out of the room, you'll never say to the child ਕਿ ਕੋਈ naughty step ਤੇ ਬੈਠ ਜਾਓ, ਬਿਲਕੁਲ against ਹੈਗਾ ਇਹ consequence ਤੋਂ. And as I said, I experiment all these things, implement all these things with my children 10 and 12 years old, so it does work. ਉਹਦੇ 'ਚ then
ਐਂਡ ਜਿਹੜਾ ਗੋਲ ਹੁੰਦਾ ਤੁਸੀਂ ਕਨਵੇ ਕਰ ਦਿੰਦੇ ਹੋ ਬੱਚੇ ਨੂੰ ਕਿ ਵੀ ਆਰ ਟੀਮ ਇਟ ਇਜ਼ just the behavior we are talking about. So consequently 3 things are very important. First ਕਿ ਤੁਸੀਂ consequence ਬੱਚੇ ਨੂੰ explain ਕਰੋ, ਹਾਂਜੀ ਬੱਚੇ ਨੂੰ explain ਕਰੋ beforehand ਕਿ consequence ਹੈ ਕੀ, ਕਿਹੜਾ behavior first of all ਤੁਸੀਂ ਤਾਂ ਜਿਹੜਾ ਆਪਾਂ ਨੂੰ ਪਤਾ ਹੁੰਦਾ ਹੈ ਕਿ which behavior in your child is not acceptable, ਉਹ maybe ਤੁਹਾਡੇ sibling ਨੂੰ hit ਕਰ ਰਿਹਾ ਹੈ ਔਰ food throw ਕਰ ਰਿਹਾ ਹੈ ਔਰ ਆਪਣਾ room messy ਹੈ ਉਹਦਾ for example, so you know which behavior you want to fix. ਫਿਰ ਤੁਸੀਂ ਉਸੇ behavior ਨੂੰ ਆਪਣੇ mind 'ਚ ਰੱਖਦੇ ਹੋਏ you write consequence, and how I try to do, I try to steal some moments when my children they are in a listening mode. ਖੇਡ ਨਹੀਂ ਰਹੇ ਜਾਂ ਖਾਣਾ ਨਹੀਂ, ये अपने busy नहीं है. When they're in listening mode, I speak to them and I say, you know what, if next time if I see your room very messy, what consequence you can choose. ਹਾਂਜੀ ਹਾਂਜੀ ਇਹ ਤੁਸੀਂ ਉਹਨਾਂ ਨੂੰ ਇਨਵੋਲਵ ਕਰੋ. ਹਾਂਜੀ ਇਹ ਆਪਣਾ ਅਗਲਾ ਕੁਐਸਚਨ ਸੀਗਾ, ਇਹ ਪੁੱਛਿਆ ਸੀ ਇੱਕ ਕਿਸੇ ਪੈਰੈਂਟ ਨੇ ਬਈ ਅਗਲਾ ਉਹਨਾਂ ਨੇ ਇਹੀ ਪੁੱਛਿਆ ਸੀ ਕਿ ਕੁਐਸਚਨ ਇਹ ਹੈ ਕਿ how to make children tidy their messy room, and what consequences can be given. So ਇੱਥੇ ਆਣ ਕੇ ਹਾਂਜੀ ਤੁਸੀਂ ਇੱਥੇ ਵੀ ਥੋੜੀ ਜਿਹਾ ਐਲੈਬੋਰੇਟ ਕਰੋ, ਫਿਰ ਇਹ ਤੋਂ ਆਪਾਂ ਗਾਂ ਲੈ ਕੇ ਚੱਲਾਂਗੇ ਕਿ consequences ਦਾ ਬੱਚੇ ਨੂੰ ਉਹਦੇ ਦਿਮਾਗ ਤੇ ਕੀ ਫਰਕ ਪੈਂਦਾ, ਉਹਦੀ ਅਬਜ਼ਰਵਿੰਗ ਉਹਨਾਂ ਦੀ ਬੱਚੇ ਦੀ ਅਬਜ਼ਰਵਿੰਗ ਕੀ ਹੈ ਤਾਂ ਪੈਰੈਂਟ ਦੀ ਅਬਜ਼ਰਵਿੰਗ, ਮੇਰਾ ਖਿਆਲ ਹੈ ਪੈਰੈਂਟ ਨੂੰ ਵੀ ਅਬਜ਼ਰਵੇਸ਼ਨ ਦੀ ਬਹੁਤ ਜ਼ਿਆਦਾ ਲੋੜ ਆ. ਜੇ ਆਪਾਂ ਬੱਚੇ ਨੂੰ ਅਬਜ਼ਰਵ ਨਹੀਂ ਕਰਦੇ ਤਾਂ ਆਪਾਂ ਨੂੰ ਪਤਾ ਹੀ ਨਹੀਂ ਕਿ ਆਪਾਂ ਉਹਨਾਂ ਨੂੰ ਕਿਹੜੇ ਕਨਸੀਕੁਐਂਸਸ ਦੇਣੇ ਆ ਤੇ ਕਿਹੜੇ ਵਰਕ ਕਰੂਗੀ. ਸੋ ਫਰਸਟ ਫੋਰਮੋਸਟ ਥਿੰਗ ਹੈਗੀ ਸਰਬਜੀਤ ਜੀ ਕਿ ਤੁਸੀਂ ਉਹਨਾਂ ਨੂੰ ਇਨਵੋਲਵ ਕਰੋ. ਹਾਂਜੀ ਰਾਈਟ, ਤੁਸੀਂ ਉਹਨਾਂ ਨੂੰ ਆਪਸ਼ਨਸ ਤੁਹਾਡੇ ਦਿਮਾਗ 'ਚ ਹੈਗੀਆਂ ਨੇ ਬਟ ਉਹਨਾਂ ਨੂੰ ਕਰੋ ਕਿ ਓਕੇ ਅਸੀਂ ਜੇ ਇਨ ਕੇਸ ਆਹ ਬਿਹੇਵੀਅਰ ਹੁੰਦਾ ਹੈ, ਫੋਰ ਐਗਜ਼ਾਮਪਲ ਮੈਸੀ ਰੂਮ ਕਹਿ ਰਹੇ ਆਪਾਂ, ਮੈਸੀ ਰੂਮ ਹੁੰਦਾ ਤੇ ਮੰਮੀ ਤੇ ਡੈਡੀ ਤੇ ਤੁਸੀਂ ਆਪਾਂ ਕਿਹੜੇ ਕਨਸੀਕੁਐਂਸ ਲਿਖੀਏ. ਸੋ ਰਾਈਟ ਦੋਸ ਕਨਸੀਕੁਐਂਸਸ. ਬਿਲਕੁਲ right, they will say it was very interesting. So my daughter, she came up with the consequence. She goes, because they love their TV time. Yes. So I gave them 45 minutes to 1 hour of their TV time. So she said, okay mommy, if you see anything on the floor and if it is messy, each object she gonna pick will take 5 minutes away from TV. As in -5. So 1 hour ਦੇ ਵਿੱਚੋਂ 45 minutes ਦੇ ਵਿੱਚੋਂ 5 minutes ਗਏ. ਹਾਂਜੀ. ਇੱਕ sock 5 minutes, another sock, pillow, teddy or anything I'm gonna pick, it'll take 5 minutes away. ਹਾਂਜੀ ਹਾਂਜੀ. Which was great because I involved them. And next time I went in their room, I was amazed their room was tidy. Because they worked. It worked. They never ever want to miss their TV time. Bilkul. Right? And same way I asked them, okay, so tell me, if mommy does something, what mommy should have a consequence. For example, if mommy misses her morning exercise, right, so they know that I have made a routine of looking after myself, so which will come, like every parent should look after their health. So what mommy should have a consequence, right? ਤੇ ਮੈਨੂੰ ਮੇਰੀ ਛੋਟੀ ਵਾਲੀ ਬੇਟੀ ਹੈ, ਉਹ ਮੈਨੂੰ ਕਹਿੰਦੀ ਕਿ mommy you will not have a cuddle from me. Right? ਤੇ ਬੱਚੇ ਨੂੰ ਸਮਝ ਆ ਗਿਆ ਕਿ if I'll do something, I'm going to miss something. Right? There's a consequence to it. So consequence first कि बहुत clear होने चाहिए, written होने चाहिए in your house, and involve children to write those consequence. That consequence can be, चलो मेरे बच्चा ने messy room दा करता सी, next try to see what is your children's favorite thing. For older kids ਤੁਸੀਂ ਉਹਨਾਂ ਦਾ phone time ਹੈ ਜਿਹੜਾ ਜਿਹੜੀ privilege ਹੈ, privilege ਹੈ ਕਿ phone time ਦੀ, ਉਹ for example you are not touching your phone for 2 hours, let's say. ਬੱਚੇ ਨੇ ਆਪਣਾ football kit ਹੈਗਾ, ਉਹ ਉੱਥੇ ਹੀ lounge ਵਿੱਚ throw ਕਰਕੇ ਆਪਣਾ video game ਤੇ ਲੱਗ ਗਏ. Right? And you want to tell your child that this is not acceptable, so the consequence ਹੈਗੇ. So next time if you are leaving that kit in the room, what we should do? Shall we take time away, 40 minutes away from phone, or 1 hour from phone, or 2 hours? Child will say 45 minutes, will say, right? But देखो
ਕੌਨਸੀਕੁਐਂਸ ਜਿਹੜਾ ਤੁਸੀਂ ਦਿੱਤਾ ਹੈ, ਪਹਿਲਾ ਪੁਆਇੰਟ ਸੀਗਾ ਕਿ ਕਲੈਰਿਟੀ ਹੋਣੀ ਚਾਹੀਦੀ ਹੈ ਕੀ ਕੌਨਸੀਕੁਐਂਸ ਹੈ। ਸੈਕੰਡ, ਇਟ ਸ਼ੁੱਡ ਬੀ ਰਿਲੇਟਡ ਟੂ ਬਿਹੇਵੀਅਰ। ਹਾਂਜੀ, ਇਹ ਨਹੀਂ ਕਿ ਤੁਸੀਂ ਬੱਚੇ ਨੇ ਫੁੱਟਬਾਲ ਕਿਟ ਰੱਖਤੀ ਤੇ ਤੁਸੀਂ ਕਿਹਾ ਯੂ ਆਰ ਨਾਟ ਗੋਇੰਗ for let's say Christmas party now. कोई मतलब ਇਹ ਬਹੁਤ strong ਉਹ ਨਾ ਕਰੋ because children will they'll develop bitterness. yeah that's right। ਇੱਥੇ ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਆਪਣੇ ਤੇ ਵੀ consequences ਲਾਗੂ ਕਰੋ। ਜੇ ਤੁਸੀਂ ਆਪਣੇ ਤੇ ਵੀ ਜਿੱਦਾਂ ਪੈਰੈਂਟ ਤੇ ਵੀ consequences ਕਰਦੇ ਤੇ ਬੱਚੇ ਤੇ ਵੀ, ਉਹ ਬੱਚੇ ਨੂੰ ਲੱਗਦਾ ਕਿ we are really in one team. Mommy always keeps saying that we're in the same team, we're in the same team, but how does he work in same team? So this way I think ਬਈ ਬੱਚੇ ਦੇ ਦਿਮਾਗ ਦੇ ਵਿੱਚ ਬਿਲਕੁਲ ਪੈ ਜਾਊਗਾ ਔਰ ਉਹ ਯਾਦ ਵੀ ਰੱਖੂਗਾ ਕਿ consequences ਨੂੰ ਵਰਕ ਕਿੱਦਾਂ ਕਰਨਾ ਔਰ ਬੈਟਰ ਚੋਇਸਿਸ ਕਿੱਦਾਂ ਮੇਕ ਕਰਨੀਆਂ ਹੈ ਔਨ consequences ਤੇ। ਜੇ ਕਿਸੇ ਚੀਜ਼ ਲਈ consequences ਆ, ਉਹਨਾਂ ਨੂੰ ਬੱਚੇ ਨੂੰ ਝੱਟ ਪਤਾ ਲੱਗ ਜਾਊ ਅਸੀਂ ਬੈਟਰ ਚੋਇਸ ਕਰਾਂਗੇ ਤਾਂ ਸਾਡੇ consequences ਵੀ ਬੈਟਰ ਹੋਗੇ ਜਾਂ ਨਾ ਹੋਗੇ, ਔਰ ਫਿਰ ਮੰਮੀ ਨੂੰ ਵੀ consequences ਦੇ ਸਕਦੇ, ਡੈਡੀ ਨੂੰ ਵੀ ਦੇ ਸਕਦੇ। ਵੇਅਰ ਇੱਥੋਂ ਨਾ ਬੱਚੇ ਦਾ ਕੌਨਫੀਡੈਂਸ ਬਹੁਤ ਵਧੂਗਾ, ਕਿਉਂਕਿ ਕੌਨਫੀਡੈਂਸ ਜੇ ਬੱਚੇ ਦੇ ਵਿੱਚ ਹੋਊਗਾ ਤੇ ਉਹ ਹਰ ਇੱਕ ਚੀਜ਼ ਤੇ ਬੈਟਰ ਉਤਰੂਗਾ। ਮੈਂ ਤੁਸੀਂ ਬਹੁਤ ਚੰਗੀ ਗੱਲ ਪੁਆਇੰਟ ਆਊਟ ਕੀਤੀ। I forgot to mention this point. When you said, for example, when they did their all room was tidy, right, and it happened like 3 days in a row, I gave them reward as in terms of, you know what, today you can watch extra 10 minutes because I saw your room. ਉਹਦੇ ਨਾਲ ਕੀ reinforcement ਹੈਗੀ ਹੈ good behavior ਦੀ, because you gave them reward in terms of not in terms of money ਦਾ ਉਹ ਇੱਕ ਹੋਰ ਐਪੀਸੋਡ ਕਰਾਂਗੇ ਕਿ ਤੁਹਾਨੂੰ ਬੱਚੇ ਨੂੰ ਪੈਸੇ ਦੇਣੇ ਚਾਹੀਦੇ ਕਿ ਨਹੀਂ। ਬਿਲਕੁਲ ਬਹੁਤ ਜ਼ਰੂਰੀ ਹੈ। ਹਾਂਜੀ, ਉਹ ਐਪੀਸੋਡ ਆਪਾਂ ਕਰਾਂਗੇ। ਬਟ ਦਿਸ ਇਜ਼ ਹਾਊ ਯੂ ਟੀਚ ਕੌਨਸੀਕੁਐਂਸ। ਸੋ ਸਰਬਜੀਤ ਜੀ, ਕੌਨਸੀਕੁਐਂਸ ਦਾ ਹੈਗਾ ਕਿ ਪਹਿਲਾਂ ਤਾਂ ਇਨਵੋਲਵ ਯੂਰ ਚਿਲਡਰਨ। ਹਾਂਜੀ। ਸੈਕੰਡ, clarity, what are the consequences? ਹਾਂਜੀ। Right? And third, it should be time specific. ਹਾਂਜੀ। Right? Time specific as in ਬੱਚੇ ਨੇ ਕੋਈ ਗਲਤੀ ਕਰਤੀ, for example, ਤੁਸੀਂ ਉਹਨੂੰ try to do ਉਸੇ ਵੇਲੇ। ਹਾਂਜੀ। Straight away, you must give consequence straight away. ਹਾਂਜੀ। Yeah, because it's already written, you know. And also, don't say, okay, you hit your sibling, you're not getting your phone all next week. हाँ, इन्ना ज़्यादा लंबा टाइम ना करो, स्पेसिफिक करो, few hours. It can be 2 hours, it can be 3 hours, it can be 4, but not more than that. ਜਾਨੀ ਸਵੇਰ ਨਹੀਂ ਕਰਨਾ, ਮਤਲਬ ਤੁਹਾਡੇ ਕਹਿਣ ਦਾ ਮਤਲਬ ਨਾ ਤਾਂ ਸਵੇਰ ਹੋਵੇ ਤੇ ਨਾ ਟਾਈਮ ਕੰਜ਼ਿਊਮਿੰਗ ਹੋਵੇ, ਕਿਉਂਕਿ ਉਹ ਬੱਚੇ ਦਾ ਬ੍ਰੇਨ ਜਿਹੜਾ ਆ ਉਹ ਹਜੇ ਡਿਵੈਲਪ ਹੁੰਦਾ, ਉਹ ਕਈ ਚੀਜ਼ਾਂ ਕਰਦਾ ਭੁੱਲ ਵੀ ਜਾਂਦਾ ਆ, ਤਾਂ ਉਹਦੇ ਸ਼ਾਇਦ ਉਹ ਦੂਜੀ ਚੀਜ਼ ਦੇ ਵਿੱਚ ਇਨਵੋਲਵ ਹੋ ਗਿਆ ਤਾਂ ਉਹਨੂੰ ਕੌਨਸੀਕੁਐਂਸ ਛੋਟੇ ਬੱਚੇ ਐਂ ਕਰਦੇ ਜੀ ਜਿਹੜੇ ਚੇਤਾ ਵੀ ਭੁੱਲ ਗਿਆ। ਹਾਂਜੀ, ਕਿ ਬੱਚੇ ਦਾ ਬ੍ਰੇਨ ਆ, ਜਿੱਦਾਂ ਤੁਸੀਂ ਕਿਹਾ ਇਹ ਤਾਂ ਜਿੱਦਾਂ ਫੈਕਟਰੀ ਆ ਇੱਕ ਜਿੱਦਾਂ ਔਨ ਗੋਇੰਗ ਆਲ ਦਾ ਟਾਈਮ, ਔਨ ਗੋਇੰਗ। ਸੋ ਕੌਨਸੀਕੁਐਂਸਿਸ ਦੇ ਵਿੱਚ ਪੈਰੈਂਟਸ ਨੂੰ ਜ਼ਰੂਰ, ਸਾਡੇ ਸਰੋਤਿਆਂ ਨੂੰ ਅਸੀਂ ਇਹ ਜ਼ਰੂਰ ਕਹਾਂਗੇ ਪੈਰੈਂਟਸ ਨੂੰ ਕਿ ਤੁਸੀਂ ਜ਼ਰੂਰ ਇਹ ਪ੍ਰੋਗਰਾਮ ਦੇਖਿਓ ਕਿ ਇਹ ਕੌਨਸੀਕੁਐਂਸਿਸ ਤੁਸੀਂ ਕਿੱਦਾਂ ਅਪਲਾਈ ਕਰਨੇ ਆਪਣੇ ਬੱਚਿਆਂ ਤੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਲੰਬਾ ਨਹੀਂ ਕਰਨਾ ਚਾਹੀਦਾ ਔਰ ਉਹਨੂੰ ਐਜ਼ ਏ ਪਨਿਸ਼ਮੈਂਟ ਦੇ ਰੂਪ ਵਿੱਚ ਨਹੀਂ ਬਿਲਕੁਲ ਦੇਣਾ ਚਾਹੀਦਾ। ਹਾਂ, ਇਹ ਕਾਈਂਡ ਆਫ ਇਹ ਪਨਿਸ਼ਮੈਂਟ ਹੈ ਬਟ ਇਨ ਅ ਲਾਈਟਰ ਵੇ, ਜਿਹੜੇ ਉਹਨਾਂ ਦੇ ਟਾਈਮ ਕੀਪ ਅਵੇ ਕਰਨਾ ਉਹਨਾਂ ਦੇ ਟੀਵੀ ਤੋਂ, ਕਿਉਂਕਿ ਜਿਹੜੀ ਟੀਵੀ ਆ ਜਾਂ ਗੈਜਟਸ ਇਹ ਬਹੁਤ ਜ਼ਿਆਦਾ ਬੱਚੇ ਅੱਜ ਕੱਲ੍ਹ ਉਹਨਾਂ ਨੂੰ ਪੋਜੈਸ ਹੀ ਕਰ ਲੈਂਦੇ ਆ ਵੀ ਇਹ ਸਾਡਾ ਪਾਰਟ ਆਫ ਲਾਈਫ ਹੈ, ਇਹ ਤੋਂ ਬਿਨਾਂ ਸਾਡਾ ਸਰਨਾ ਹੀ ਨਹੀਂ ਹੈ। ਪਰ ਜਿੱਦਾਂ ਤੁਸੀਂ ਸਮਝਾਇਆ ਆ, ਜਿੱਦਾਂ ਤੁਸੀਂ ਦੱਸਿਆ ਆ ਕਿ ਜੇ ਤੁਸੀਂ ਆਪ ਨੂੰ ਵੀ ਦਓਗੇ ਤੇ ਬੱਚਿਆਂ ਨੂੰ ਇਸ ਹਿਸਾਬ ਨਾਲ ਕਰੋਗੇ ਤੇ ਬੱਚਿਆਂ ਦੇ ਦਿਮਾਗ 'ਚ ਇਹ ਗੱਲ ਬੈਠ ਜਾਣੀ ਆ। ਹਾਂਜੀ, ਡੈਫੀਨੇਟਲੀ। ਐਂਡ the whole point of parenting, we want ਕਿ ਉਹਨਾਂ ਦਾ ਬਿਹੇਵੀਅਰ ਹੈਗਾ, ਉਹਨਾਂ ਦੀ ਜਿਹੜੀ ਮਿਸਟੇਕਸ ਨੇ ਉਹਨਾਂ ਤੋਂ ਲਰਨ ਕਰ ਲੈਣ। ਅੱਜ ਦੀਆਂ ਐਜ਼ ਆਈ ਸੈਡ all tiny mistakes done today, they're going to learn and they won't be doing any big mistakes tomorrow. Exactly. ਜਿਹੜੇ ਗੁੱਡ ਪੈਰੈਂਟ ਦੇ ਵਿੱਚ ਇਹ ਵੀ ਬਹੁਤ ਵੱਡੀ ਗੱਲ ਹੈ ਕਿਉਂਕਿ we prepare ਬੱਚਿਆਂ ਨੂੰ ਫੋਰ ਫਿਊਚਰ ਲਾਈਫ ਦੇ ਵਿੱਚ। ਅਸੀਂ ਪੈਰੈਂਟ ਉਹਨਾਂ ਨੂੰ ਪ੍ਰਪੇਅਰ ਕਰਦੇ ਹਾਂ ਕਿ ਅਸੀਂ ਉਹ ਦੁਨੀਆ ਦੇ ਵਿੱਚ ਆਣ ਕੇ ਕਿੱਦਾਂ ਦਾ ਇਨਸਾਨ ਬਣਦਾ ਆ, ਕਿੱਦਾਂ ਦੀ ਹਿਊਮਨ ਬੀਇੰਗ ਬਣਦਾ। We wanted to put good qualities in a child, in our children, good qualities so they can have a better future, better life and they don't go on a wrong path. So ਇਹ learning steps ਜਿਹੜੇ ਆ ਬਹੁਤ ਜ਼ਰੂਰੀ ਆ, ਛੋਟੇ learning step ਆ ਤੇ ਕੌਨਫੀਡੈਂਸ ਜਿਹੜਾ ਵਧਣਾ ਬੱਚੇ ਦਾ ਕਿ ਹਾਂ ਅਸੀਂ ਅੱਜ ਰਾਈਟ ਆ ਕੰਮ ਕੀਤਾ, ਉਹਦਾ ਕੌਨਫੀਡੈਂਸ ਵੀ ਬੂਸਟ ਹੁੰਦਾ ਆ। ਤੇ ਇਹਦੇ ਵਿੱਚ ਹਾਂਜੀ ਇਹ ਜਿੱਦਾਂ ਆਪਾਂ ਬੈਡਰੂਮ ਦਾ ਹੀ ਕੀਤਾ ਸੀ,
ਇਹ ਬਹੁਤ ਵਧੀਆ ਐਗਜ਼ਾਮਪਲ ਆ, ਪਰ ਜਿੱਦਾਂ ਇਹਦੀਆਂ ਛੋਟੀਆਂ ਛੋਟੀਆਂ ਐਗਜ਼ਾਮਪਲਸ ਬਹੁਤ ਆ। ਇੱਕ ਮੈਂ ਹੋਰ ਵੀ ਗੱਲ ਕਹੂੰਗੀ, ਮੈਨੂੰ ਵੀ ਕਈਆਂ ਨੇ ਕਿਹਾ ਕਿ ਤੁਸੀਂ ਆਪਾਂ ਬੱਚਿਆਂ ਨੂੰ ਆਪਣੇ ਕੰਮਾਂ 'ਚ ਕਿੱਦਾਂ ਇਨਵੋਲਵ ਕਰਨਾ ਹੈ, ਵੀ ਆਪਾਂ ਕਿਚਨ 'ਚ ਕਿੱਦਾਂ ਇਨਵੋਲਵ ਕਰਨਾ ਹੈ। ਇਹ ਵੀ ਕੌਨਫੀਡੈਂਸ ਦੇ ਨਾਲ ਦੀ ਨਾਲ ਜਦੋਂ ਤੁਸੀਂ ਇਹ ਸਾਰਾ ਕਰੋਗੇ ਕਿਸੇ ਦੇ ਵਿੱਚ ਉਹਨਾਂ ਨੂੰ ਕੌਨਸੀਕੁਐਂਸਿਸ ਦੇ ਵਿੱਚ ਇਹ ਵੀ ਕਰਨਾ, ਅੱਜ ਤੁਸੀਂ ਸਾਡੀ ਕਿਚਨ 'ਚ ਹੈਲਪ ਕਰਨੀ ਆ ਜਾਂ ਤੁਸੀਂ ਡਿਸ਼ਵਾਸ਼ਰ ਲੋਡ ਕਰਨਾ ਆ, ਯੂ ਨੋ ਇਦਾਂ ਦੀ ਵੀ ਚੀਜ਼ ਹੋ ਸਕਦੀ ਆ, ਜਾਂ ਰਿਵਾਰਡਿੰਗ ਵੀ ਹੋ ਸਕਦਾ ਆ। ਜੇ ਤੁਸੀਂ ਅੱਜ ਆਪਣਾ ਰੂਮ ਟਾਈਡੀ ਕੀਤਾ, ਤੁਹਾਡਾ ਰਿਵਾਰਡ ਆ ਅੱਜ ਤੁਸੀਂ ਡਿਸ਼ਵਾਸ਼ਰ ਨਾ ਲੋਡ ਕਰੋ ਜੇ ਤੁਹਾਨੂੰ ਉਹਨਾਂ ਨੂੰ ਡਿਊਟੀਜ਼ ਦਿੱਤੀਆਂ। ਆਫ ਕੋਰਸ ਦੈਟਸ ਗੁੱਡ ਟੂ। Amazon ਤੇ ਨਾ ਇੱਕ ਜੀ ਇੱਕ ਸਟਿਕਸ ਮਿਲਦੀਆਂ ਨੇ, ਲਾਈਕ these are like lollipop sticks kinds, and it has a you can make that game in your house. So these lollipop sticks, there's written on it picking the laundry or separating laundry from colors in white, or watering plants. ਤੇ ਸਾਰਿਆਂ ਤੇ ਲਿਖਿਆ ਹੁੰਦਾ ਹੈ, and in the evening one of the family, my friend, she did this, and at 5 o'clock 6 o'clock in the evening when they've eaten and they are just about to watch TV, and before watching TV what they do, let's play a game only for 10 minutes. Time ਰੱਖਿਆ ਹੁੰਦਾ only for 10 minutes, and they spread this lollipop sticks and anyone blindly can pick one. ਤੇ ਉਹਦੇ ਤੇ ਕੁਛ ਵੀ ਜਿਹੜਾ ਲਿਖਿਆ ਹੁੰਦਾ, ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਯੂਜ਼ਫੁਲ ਹੁੰਦਾ ਹੈ ਕਿ ਐਂਡ ਦੇ ਰਨ ਇੱਕ ਦਾ ਹੁੰਦਾ ਹੈ ਕਿ ਮੈਂ ਡਿਸ਼ ਵਾਸ਼ਰ ਦੇ ਵਿੱਚੋਂ ਪਲੇਟਸ ਕਰਨੀਆਂ ਨਾ, ਉਹ ਕੁਇਕਲੀ ਕਰਨ ਲੱਗ ਜਾਂਦਾ ਹੈ, ਠੀਕ ਹੈ। ਮਮ ਦਾ ਆਉਂਦਾ ਹੈ ਕਿ ਸ਼ੀ ਨੀਡ ਟੂ ਵਾਟਰ ਪਲਾਂਟਸ ਫॉर ਐਗਜ਼ਾਮਪਲ, ਐਂਡ ਦੇ ਡੂ, ਐਂਡ 10 ਮਿੰਟਸ ਦੇ ਕਮ ਬੈਕ ਐਂਡ ਦੇ ਸੇ ਓ ਵੀ ਹੈਵ ਡਨ ਆਰ ਜੌਬ। ਇਹ ਇੱਕ ਵੇ ਹੈ in a fun way, ਤੁਹਾਡੇ ਘਰ ਦਾ ਕੰਮ ਵੀ ਹੋ ਰਿਹਾ, right, and they are learning as well, right. But if you ask them, okay, you're going to do this, I think you become a bad cop, you become very controlling kind, but same thing you are getting, but in a playful way, that's right. Why not? So this is another technique, but ਜਿਹੜਾ consequence ਹੈਗਾ ਇਹਦੇ 'ਚ as I said 3 or 4 points, they are very important. ਪਹਿਲਾਂ ਤਾਂ ਇਹ ਕਿ ਤੁਸੀਂ ਬਿਹੇਵੀਅਰ ਪਹਿਲਾਂ ਸੈੱਟ ਕਰ ਲਓ, ਕਿਹੜਾ ਚੇਂਜ ਕਰਨਾ ਹੈ। ਸੈਕਿੰਡ, try to have a discussion, involve your children making consequences. ਔਰ ਤੀਸਰਾ ਹੈਗਾ ਕਿ ਜਦੋਂ ਤੁਸੀਂ consequence ਦੇਣਾ ਹੈ ਉਹ ਕੋਈ specific ਹੋਵੇ, ਟਾਈਮ ਸਪੈਸੀਫਿਕ ਹੋਵੇ ਕਿ 1 hour 2 hours। ਵੱਡੇ ਬੱਚਿਆਂ ਨਾਲ ਵੀਡੀਓ ਗੇਮਸ, ਐਜ਼ ਯੂ ਸੈਡ, ਬਿਕੋਜ਼ ਇਟਸ देयर ਲਾਈਫ, ਸੋ ਟੇਕਿੰਗ देयर ਪ੍ਰਿਵਿਲੇਜ ਅਵੇ ਫॉर specific time is very important. ਬੱਚੇ ਨੂੰ ਇਕੱਲੇ ਕਦੇ ਨੋਟੀ ਸਟੈਪ ਜਾਂ ਆਪਦੇ ਰੂਮ 'ਚ ਨਾ ਜਾਣ ਦਿਓ, because whole point of this series of episodes is to connect with your child. And when we say connect with your child, when you ask child to go away, right, we are distancing our kid from we're ourselves, disconnecting them. disconnect kar dene, and that kills the whole purpose what we are doing. So consequences are very effective and it does work. Of course, with the younger children you give different consequence. It has to be age appropriate, and with older ones it's different. With older ones they are lot easier because it's more from privilege, and with younger ones giving them choices, different choices. And with younger ones it can't be like 2 hours or 3 hours because it's a very long time for them. So give them shorter periods. But the whole point is that they learn from their mistakes and change their behavior. ਹਾਂਜੀ, ਇੱਥੇ ਫਿਰ ਉਹ ਇਹੀ ਹੋ ਜਾਂਦਾ ਕਿ ਆਪਾਂ ਕੌਨਸੀਕੁਐਂਸਿਸ ਨੂੰ ਪਨਿਸ਼ਮੈਂਟ ਵਿੱਚ ਨਾ ਟਰਨ ਕਰੀਏ, ਉਹਨੂੰ ਪਲੇਫੁਲ ਵੇ ਦੇ ਨਾਲ ਕਰੀਏ, ਉਹਨੂੰ ਐਕਸਾਈਟਿੰਗ ਵੇ ਦੇ ਨਾਲ ਕਰੀਏ, ਜਿਹਦੇ ਵਿੱਚ ਬੱਚੇ ਦਾ ਇੰਟਰਸਟ ਵੀ ਵਧੇ ਔਰ ਉਹਦੇ ਵਿੱਚੋਂ ਕੁਝ ਸਿੱਖੇ ਵੀ ਉਹ। ਕਿ ਗੁੱਡ ਪੈਰੈਂਟ ਦਾ ਇਹੀ ਮਤਲਬ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਿਖਾਲਣਾ ਆ, ਆਪਣੇ ਬੱਚਿਆਂ ਨੂੰ ਗੁੱਡ ਵੇ ਨਾਲ ਸਿਖਾਲਣਾ ਆ। ਐਂਡ ਚੋਇਸਿਸ ਵੀ ਜਿੱਦਾਂ ਤੁਸੀਂ ਕਹਿੰਦੇ ਰਾਈਟਿੰਗ ਕਰ ਲਓ, ਰਾਈਟਿੰਗ ਦੇ ਵਿੱਚ ਤੁਸੀਂ ਜਿੱਦਾਂ ਇੱਕ ਪਾਸੇ ਬੈਡ ਚੋਇਸਿਸ, ਇੱਕ ਪਾਸੇ ਗੁੱਡ ਚੋਇਸਿਸ ਲਿਖ ਲਓ, ਉਹਦੇ ਵਿੱਚੋਂ ਫਿਰ ਬੱਚੇ ਨੂੰ ਪਤਾ ਲੱਗ ਜਾਣਾ ਵੀ ਬੈਡ ਚੋਇਸਿਸ ਕੀ ਤੇ ਗੁੱਡ ਚੋਇਸਿਸ ਕੀ ਆ। ਹਾਂਜੀ ਜੀ, ਤੁਸੀਂ ਬਹੁਤ ਚੰਗੀ ਤਰ੍ਹਾਂ ਸਮਝਾਇਆ ਕਿ ਕੌਨਸੀਕੁਐਂਸਿਸ ਕੀ ਹੁੰਦੇ ਆ ਤੇ ਕੌਨਸੀਕੁਐਂਸਿਸ ਕਿੱਦਾਂ ਆਪਾਂ ਅਪਲਾਈ ਕਰਨੇ ਆ, ਵੱਡੇ ਬੱਚਿਆਂ ਲਈ ਕਿੱਦਾਂ ਕਰਨੇ ਆ, ਛੋਟਿਆਂ ਲਈ ਕਿੱਦਾਂ ਕਰਨੇ ਆ, ਤੇ ਉਹਨਾਂ ਦੇ ਇਫੈਕਟਸ ਕਿੱਦਾਂ ਹੋ ਸਕਦੇ ਆ। ਤੇ ਮੇਰਾ ਖਿਆਲ ਹੈ ਕਿ ਪੇਰੈਂਟਸ ਨੂੰ ਬਹੁਤ ਪਸੰਦ ਆਇਆ ਹੋਊਗਾ। ਤੇ ਅੱਜ ਦੇ ਲਈ ਆਪਾਂ ਇੰਨਾ ਹੀ ਕਰਨਾ ਹੈ, ਤੇ ਅਗਲੇ ਐਪੀਸੋਡ ਦੇ ਵਿੱਚ ਆਪਾਂ ਫਿਰ ਨੈਕਸਟ ਸੈਗਮੈਂਟ ਲੈ ਕੇ ਨੈਕਸਟ ਸੈਗਮੈਂਟ ਦੇ ਵਿੱਚ ਆਪਾਂ ਹੋਰ ਵੀ ਇਦੋਂ ਜ਼ਿਆਦਾ ਐਲੈਬੋਰੇਟ ਇਹ 'ਤੇ ਕਰਾਂਗੇ। ਤਾਂ ਤੁਸੀਂ ਬਲਜੀਤ ਜੀ ਹੋਰ ਲਾਸਟ ਵਿੱਚ ਕੁਝ ਕਹਿਣਾ ਚਾਹੁੰਦੇ ਹੋ?
In the end, I always say that parenting बहुत beautiful journey है. It's a evolving journey for a parent, and children, they chose you as your parent. They're beautiful souls, so make best use of it. And whatever you're doing, I'm sure you're doing all really well. Little bit knowledge, little bit more strategies, they're always helpful. Thanks for watching. Thank you. ਸਤਿ ਸ਼੍ਰੀ ਅਕਾਲ ਜੀ।